BDC ਨੈਟਵਰਕ ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ ਜੀ ਸਿੰਘ ਲਾਅ ਗਰੁੱਪ ਦੇ ਨਾਲ ਲੀਗਲ ਓਪੀਨੀਅਨ ਦੇ ਇਸ ਸਪੈਸ਼ਲ ਐਪੀਸੋਡ ਦੇ ਵਿੱਚ। ਔਰ ਅੱਜ ਜਿਸ ਗੱਲ ਦੇ ਉੱਤੇ ਅਸੀਂ ਗੱਲ ਕਰਨੀ ਹੈ ਉਹ ਹੈ ਤੁਹਾਡੀ ਸਿਟੀਜ਼ਨਸ਼ਿਪ ਇੰਟਰਵਿਊ ਦੀ ਤਿਆਰੀ। ਪਰ ਪਹਿਲਾਂ ਇੱਕ ਵਾਰ ਦੁਬਾਰਾ ਤਾਰਫ ਕਰਵਾ ਦਈਏ, ਸਾਡੇ ਮੌਜੂਦ ਨੇ ਰਾਜਾ ਸਿੰਘ ਤੇ ਰਾਣਾ ਸਿੰਘ ਸਿੰਘ ਲਾਅ ਗਰੁੱਪ ਤੋਂ। ਥੈਂਕ ਯੂ ਵੈਰੀ ਮਚ, ਤੁਸੀਂ ਆਪਣਾ ਵਕਤ ਦੁਬਾਰਾ ਕੱਢਿਆ ਔਰ ਬਹੁਤ ਇੰਪੋਰਟੈਂਟ ਇਸ਼ੂ ਤੁਸੀਂ ਲੈ ਕੇ ਆਏ ਹੋ। ਸਾਰਿਆਂ ਦਾ ਸੁਪਨਾ ਇਹੀ ਹੁੰਦਾ ਇੱਥੇ ਆਉਣ ਤੋਂ ਬਾਅਦ ਕਿ ਸਿਟੀਜ਼ਨ ਬਣਨਾ। ਪਰ ਇਸ ਤੋਂ ਪਹਿਲਾਂ ਕਿ ਅਸੀਂ ਸਿਟੀਜ਼ਨਸ਼ਿਪ ਦੀ ਇੰਟਰਵਿਊ ਦੀ ਗੱਲ ਕਰੀਏ, ਮੇਰੀ ਜਾਣਕਾਰੀ 'ਚ ਬਹੁਤ ਸਾਰੇ ਲੋਕ ਐਸੇ ਹੈਗੇ ਨੇ ਜਿਨ੍ਹਾਂ ਨੇ ਗ੍ਰੀਨ ਕਾਰਡ ਲੈ ਲਿਆ ਤੇ ਕਦੇ ਸੋਚਿਆ ਹੀ ਨਹੀਂ ਕਿ ਸਿਟੀਜ਼ਨਸ਼ਿਪ ਲੈਣੀ ਹੈ। ਉਹਦੇ ਚੋਂ ਕਈ ਐਸੇ ਨੇ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਕਿ ਇੰਟਰਵਿਊ ਲਈ ਅਸੀਂ ਫੀਸ ਪੇ ਕਰੀਏ, ਪੂਰੀ ਫੈਮਿਲੀ ਨੂੰ ਗ੍ਰੀਨ ਕਾਰਡ ਮਿਲ ਗਿਆ ਸੀ ਤੇ ਕਈ ਉਦਾਂ ਹੀ ਲਥਾਰਜੀ ਚ ਰਹੇ। ਉਹ ਕਿੱਦਾਂ ਦੇ ਸੀਨ ਹੈਗੇ ਤੁਸੀਂ ਦੇਖੇ ਅੱਜ ਤੱਕ? ਬਹੁਤ ਹੈਗੇ। ਸੋ ਪਿਛਲੇ 10 ਸਾਲ ਦੇ ਵਿੱਚ ਜੋ ਵੀ ਫੀਸ ਹੈਗੇ USCIS ਦੇ ਫॉर ਸਿਟੀਜ਼ਨ ਵਾਸਤੇ ਦੇ ਹੈਵ ਇਨਕਰੀਸਡ ਅ ਲੋਟ। ਜੋ ਹੁਣ ਜਿਸ ਫੀਸ ਹੈਗੇ you pay $725 just per person just to submit the application ਪਾਉਣ ਵਾਸਤੇ। ਬੰਦੇ ਆ ਹੀ ਦੇ ਕੇ ਕਹਿੰਦੇ ਚਲੋ ਮੈਂ ਨੈਕਸਟ ਟਾਈਮ ਕਰ ਦੂੰਗਾ, ਹਲੇ ਮੇਰੇ ਪੈਸੇ ਨਹੀਂ ਹੈਗੇ, ਮੈਂ ਪੇ ਨਹੀਂ ਕਰਨੇ, ਨੈਕਸਟ ਟਾਈਮ ਕਰ ਦੂੰਗਾ। ਸਪੈਸ਼ਲੀ ਜੇ ਫੈਮਿਲੀ ਹੈ 4 ਬੰਦਿਆਂ ਦੀ ਤਾਂ ਫਿਰ ਹਸਬੈਂਡ ਵਾਈਫ ਜੇ ਹੈਗੇ ਉਹਦੇ ਨਾਲ it's already $1,500 and ਤੁਹਾਡੀ ਦੂਸਰੇ ਜੇ ਤੁਹਾਡੇ ਕੋਲ ਵਕੀਲ ਹੈਗਾ you're gonna pay for the attorney also and they can charge anywhere from $500 to $1,000 per person also, right? So the fees are automatically 3,000 बन सकते हैं within seconds, right? और ये करके ज़्यादा बंदे कहते चलो मैं green card नाल ठीक ही हैगा, I'll just wait a little bit longer. Green card हैगा ही यार चली जाता है। और कुछ चाहिए yeah, exactly. तो फिर citizenship लेनी ज़रूरी क्यों है? Well, other now go whole rights बन there. As a green card holder, see कई rights हैगे that you don't have as a citizen. Main चीज़ होती है number one right हैगे is to be able to vote. So to see elections of what करनी है, then you have to be a US citizen. That's the number one right. Other rights are just public benefits, certain benefits you can qualify for. American passport. और then protection भी मिल जाती है। कदे green card revoke हो सकता, but citizenship कदे it can be, but it's very unlikely, almost impossible to revoke your citizenship. And दूसरी best option है you're free to travel whenever you like, wherever you like. कोई limits नहीं है कि तुसी किथे इंडिया 5 साल वास्ते गए और 6 महीने वास्ते ज़्यादा गए, 1 साल वास्ते ज़्यादा गए। There's no limitation. You can go freely wherever you like and wherever you like. The green card ਤੇ ਤੁਸੀਂ ਫੇਰ ਵੀ ਪੇਪਰ ਵਰਕ ਦੇ ਵਿੱਚ ਉਲਝੇ ਰਹਿੰਦੇ ਹੋ। ਹਾਂਜੀ because you have to come back. Third residency ਬਣਨੀ ਚਾਹੀਦੀ ਹੈ in order when you're on the ground. You have to prove ਤੁਸੀਂ ਇੱਥੇ resident ਹੈਗੇ। So with that you pay taxes and you have to live here and all these other things. So ਪਹਿਲੀ ਗੱਲ ਤਾਂ ਇਹ ਹੈ ਵੀ ਜੇ ਤੁਸੀਂ green card ਲੈ ਚੁੱਕੇ ਹੋ ਤਾਂ ਜਿਹੜਾ ਸਟਿਪੂਲੇਟਡ ਟਾਈਮ ਆ ਉਸ ਤੋਂ ਬਾਅਦ ਤੁਸੀਂ ਸਿਟੀਜ਼ਨਸ਼ਿਪ ਲਈ ਅਪਲਾਈ ਕਰੋ। ਜੇ ਤੁਹਾਡੇ ਕੋਲ ਪੈਸੇ ਨਹੀਂ ਆ ਫੀਸ ਅਪਲਾਈ ਕਰਨ ਨੂੰ ਤਾਂ ਉਹਦੇ 'ਚ ਕਈ ਸਾਰੀਆਂ ਏਜੰਸੀਜ਼ ਮਦਦ ਕਰਦੀਆਂ ਨੇ। ਹਾਂਜੀ ਮਦਦ ਕਰਦੇ ਆ and then ਤੁਹਾਡੇ waiver ਵੀ ਮਿਲ ਸਕਦਾ। So they make this waiver for most applications USCIS ਦੇ ਹੁੰਦੇ ਆ ਨਾ, petitions ਜੋ ਹੁੰਦੇ ਆ ਸਾਰੇ petition ਵਾਸਤੇ waiver ਹੁੰਦਾ। ਅਸੀਂ ਕਹਿੰਦੇ ਆ fee waiver। ਤੁਹਾਡੀ income is below a certain amount ਤੁਸੀਂ fee waiver ਮੰਗ ਸਕਦੇ ਆ and usually it's very clear cut। ਉਹਨਾਂ ਦੇ ਰੂਲਸ ਹੈਗੇ, ਉਹਨਾਂ ਦੇ ਥ੍ਰੈਸ਼ਹੋਲਡ ਹੈਗਾ, ਤੁਹਾਡੀ ਇੰਨੇ ਬੰਦੇ ਤੁਹਾਡੀ ਫੈਮਿਲੀ 'ਚ ਹੈਗੇ, ਤੁਹਾਡੀ ਇਨਕਮ ਨਹੀਂ ਹੋਣੀ ਚਾਹੀਦੀ ਹੈ to be approved for the fee waiver. So as a green card holder tax ਤੁਸੀਂ already pay ਕਰ ਰਹੇ ਹੋ, ਤੁਹਾਡੀ ਇਨਕਮ ਦਾ ਸਬੂਤ ਤੇ already ਹੈਗਾ। ਹਾਂਜੀ exactly right। ਤੁਸੀਂ ਸਿਰਫ ਉਹ ਦਿਖਾਉਣਾ ਹੈ ਤੁਹਾਡੀ ਫੀਸ ਪੇ ਹੋ ਜਾਏਗੀ। ਹਾਂਜੀ so it's very simple and sort of approve ਹੋ ਗਿਆ that's very great for you। ਸਾਰੇ ਵਾਸਤੇ ਬਹੁਤ ਵਧੀਆ ਹੁੰਦਾ because you don't have to pay for extra $725 to pay for the petition। ਸੋ ਜੇ ਤੁਹਾਨੂੰ ਨਹੀਂ ਪਤਾ ਸੀ ਇਸ ਗੱਲ ਦਾ ਤਾਂ ਇਸ ਗੱਲ ਨੂੰ ਧਿਆਨ 'ਚ ਦੇ ਲਓ ਕਿ ਅਗਰ ਤੁਸੀਂ ਹਾਲ ਤੱਕ ਸਿਰਫ ਇਹ ਸੋਚ ਕੇ ਬੈਠੇ ਹੋ ਕਿ ਪੈਸਾ ਬਹੁਤ ਲੱਗਣਾ ਆ ਤੇ ਇਕੱਠੇ ਹੋਵੋਗੇ ਤਾਂ ਅਪਲਾਈ ਕਰਾਂਗੇ, ਤਾਂ ਤੁਸੀਂ ਉਹਦੇ ਵਾਸਤੇ ਆਪਣੇ ਵਕੀਲ ਨੂੰ ਇਹ ਰਿਕੁਐਸਟ ਕਰ ਸਕਦੇ ਹੋ। ਇਹ ਚੈੱਕ ਕਰ ਸਕਦਾ ਹੈ ਕਿ ਤੁਹਾਡੇ ਜਿਹੜੇ ਇਨਕਮ ਟੈਕਸ ਰਿਟਰਨਸ ਨੇ ਉਹਦੇ ਹਿਸਾਬ ਨਾਲ ਤੁਹਾਡੀ ਇਨਕਮ ਦੇ ਹਿਸਾਬ ਨਾਲ ਤੁਹਾਡੀ ਫੀਸ ਵੇਵ ਹੁੰਦੀ ਹੈ ਜਾਂ ਨਹੀਂ ਹੁੰਦੀ। ਦੂਜੀ ਗੱਲ, ਇੱਕ ਗੱਲ ਹੈਗੀ ਹੈ ਸੁਸਤੀ, ਜਿਹਦੇ ਬਾਰੇ ਅਸੀਂ ਕਹਿ ਚੁੱਕੇ ਹਾਂ ਕਿ ਤੁਹਾਨੂੰ ਸੁਸਤੀ ਨਹੀਂ ਪਾਉਣੀ ਚਾਹੀਦੀ ਬਿਕੋਜ਼ ਤੁਹਾਡੇ ਬੈਨੀਫਿਟਸ, ਤੁਹਾਡਾ ਅਮਰੀਕਨ ਪਾਸਪੋਰਟ, ਤੁਹਾਡਾ ਅਮਰੀਕਨ ਹੋਣ ਦੇ ਬੈਨੀਫਿਟ ਜਿਹੜੇ ਤੁਹਾਨੂੰ ਓਵਰਆਲ ਮਿਲਣੇ ਨੇ ਉਹ ਸਿਟੀਜ਼ਨਸ਼ਿਪ ਤੋਂ ਬਾਅਦ ਮਿਲਦੇ ਨੇ। ਗ੍ਰੀਨ ਕਾਰਡ ਦੇ ਉੱਤੇ ਕਈ ਚੀਜ਼ਾਂ ਰਹਿ ਜਾਂਦੀਆਂ ਨੇ। ਓਕੇ ਸੋ ਮੰਨ ਲਓ ਕਿ ਕਿਸੇ ਨੇ ਪਟੀਸ਼ਨ ਪਾ ਦਿੱਤੀ ਹੈ ਹੁਣ ਸਿਟੀਜ਼ਨਸ਼ਿਪ ਲੈਣ ਵਾਸਤੇ ਔਰ ਸੱਦਾ ਆ ਗਿਆ ਆ, ਤਾਂ ਉਹ ਸੱਦੇ ਦਾ ਮਤਲਬ ਕੀ ਹੈ? what you gonna do or she gonna do next? So next ਤੁਸੀਂ ਪਟੀਸ਼ਨ ਪਾਉਂਦੇ ਆ within 2-3 weeks ਬਾਅਦ ਤੁਹਾਨੂੰ ਚਿੱਠੀ ਆਉਂਦੀ ਹੈ for fingerprinting ਦੇ ਚਿੱਠੀ ਹੈ। you're gonna go somewhere local, right? ਅਸੀਂ ਨਿਊਯਾਰਕ 'ਚ ਹੈਗੇ ਆ, Long Island 'ਚ ਹੈਗੇ, ਸਾਡੇ Long Island ਦੇ ਵਿੱਚ ਆਫਿਸ ਹੈਗੇ to do fingerprinting। USCIS ਤੇ ਹੈਗੇ ਆ, ਸਾਰੀ ਜਗ੍ਹਾ ਹੈਗੇ ਆ but they're gonna send you to the most closest to just ਕਿੱਥੇ ਰਹਿੰਦੇ ਆ, right? After fingerprint ਦੇ ਬਾਅਦ then they do the background checks and within anywhere from 6 minutes to 8 minutes sometimes ਲੱਗਦੇ ਆ you'll get a letter for the actual interview date, right?
and that's interview the date pretty much final step ਚ ਹੁੰਦੀ ਹੈ, ਉੱਥੇ ਜਾ ਕੇ ਤੁਹਾਨੂੰ questions ਪੁੱਛਦੇ ਆ, ਸਾਰੀ interview ਕਰਦੇ ਆ, and then that's after that you will get a decision. But that's the basic time frame ਜੋ ਹੈਗਾ and guidelines and procedure for filing the petition to the actual interview date. Okay, ਰਾਜੇ ਭਾਈ ਇਹ ਦੱਸੋ ਕਿ ਤੁਹਾਨੂੰ ਗ੍ਰੀਨ ਕਾਰਡ ਮਿਲ ਗਿਆ, ਤੁਸੀਂ ਸਾਰੇ ਪ੍ਰੋਸੀਜਰਸ ਦੇ ਥਰੂ ਹੋ ਚੁੱਕੇ ਹੋ, ਹੁਣ ਸਿਟੀਜ਼ਨਸ਼ਿਪ ਲੈਣ ਦੇ ਵਾਸਤੇ ਲਾਇਰ ਦੀ ਮਦਦ ਲੈਣੀ ਕਿਉਂ ਜ਼ਰੂਰੀ ਹੈ, ਕੀ ਇੰਪੋਰਟੈਂਟ ਹੈ ਉਹਦੇ ਚ? ਉਹਦੀ ਇੰਪੋਰਟੈਂਸ ਹੈਗੀ ਹੈ ਜਿਹੜੇ ਕੁਐਸਚਨਸ ਪੁੱਛਦੇ ਆ, ਦੋ two reasons ਵਾਸਤੇ, ਇੱਕ ਹੁੰਦੀ ਹੈ ਪ੍ਰੋਸੀਜਰ ਵਾਸਤੇ, ਜਿਹੜਾ ਲਾਇਰ ਹੈਗਾ he knows the procedure better, paperwork ਸਾਰਾ ਪ੍ਰੋਸੀਜਰ ਕਿਹੜੇ ਟਾਈਮਲਾਈਨ ਤੇ ਜਾਂਦਾ, what you need to know, ਐਪਲੀਕੇਸ਼ਨ ਦੇ ਵਾਸਤੇ ਕੀ ਕੁਛ ਚਾਹੀਦਾ, ਕਿਉਂਕਿ ਲਾਅ ਦੀ ਸਮਝ ਹੈ ਔਰ ਅਪਡੇਟਸ ਦਾ ਪਤਾ ਹੈ। ਹਾਂਜੀ ਹਾਂਜੀ, ਉਹਦੇ ਨਾਲ ਵੀ। ਤੇ ਦੂਸਰੀ ਗੱਲ is preparing for the interview. ਬਹੁਤ ਸਾਰੇ ਲੋਕ ਸਿਟੀਜ਼ਨਸ਼ਿਪ ਵਾਸਤੇ ਕੁਆਲੀਫਾਈ ਕਰਦੇ ਆ, ਕਦੇ ਇੰਟਰਵਿਊ ਪਾਸ ਨਹੀਂ ਕਰਦੇ, ਸੋ 2-3 ਵਾਰੀ ਕਰਦੇ ਇੰਟਰਵਿਊ and they still don't pass, and main reason because they're not prepared. ਜਿਹੜੀ preparation ਹੁੰਦੀ ਹੈ would be with your ਰਾਜਾ ਸਿੰਘ ਜਿਹੜੀ ਗੱਲ ਕਰ ਰਹੇ ਨੇ preparing for interview ਦੇ ਵਿੱਚ ਪੜ੍ਹਨਾ ਪੈਂਦਾ ਆ, ਥੋੜਾ ਜਿਹਾ ਪੜ੍ਹਨਾ ਪੈਂਦਾ, ਜ਼ਿਆਦਾ ਨਹੀਂ, ਔਰ ਉਹ ਪੜ੍ਹਨਾ ਪੈਂਦਾ ਕੀ ਹੈ ਕਿੰਨਾ ਹੈ, ਪਹਿਲਾਂ ਉਹਦੇ ਵੱਲ ਚੱਲਦੇ ਆ। ਜੋ ਤੁਸੀਂ ਪੜ੍ਹਾਈ ਜਿਹੜੀ ਕਰਨੀ ਹੈ ਉਹ ਕੱਲੇ ਲਾਇਰ ਕੋਲ ਕਰਨੀ ਹੈ, ਉਹ ਤੁਹਾਨੂੰ ਸਮਝਾ ਦਿੰਦੇ ਨੇ ਕਿ ਤੁਸੀਂ ਘਰੇ ਤਿਆਰੀ ਕਰੋ, ਪੜ੍ਹੋ, ਸਮਝੋ ਉਹਦੇ ਬਾਰੇ? ਦੋਨੋਂ ਜ਼ਿਆਦਾ ਹੈਗਾ ਸਾਡੇ ਕਲਾਇੰਟ ਦਾ, ਬਿਕਾਜ਼ ਉਹਨਾਂ ਦੀ ਐਪਲੀਕੇਸ਼ਨ ਹੈਗੀ, ਅਸੀਂ ਤੁਹਾਡੇ ਨਾਲ ਬੈਠ ਨਹੀਂ ਸਕਦੇ every day to make sure ਤੁਸੀਂ ਸਟੱਡੀ ਕਰਦੇ ਆ, ਜੋ ਵੀ ਕੁਐਸਚਨਸ ਹੈਗੇ ਆ ਜੋ ਪੁੱਛਦੇ ਆ, that you review these questions, ਜੋ ਵੀ answers ਹੈਗੇ ਆ, that you review these answers, all right? We can't be with the client or with somebody all time. ਤੁਹਾਡੇ ਟਾਈਮ 'ਚ ਹੈਗਾ, ਤੁਸੀਂ you have to make sure ਤੁਸੀਂ ਤੁਹਾਡੇ ਟਾਈਮ ਤੁਸੀਂ ਬਣਾਉਂਦੇ ਆ every day, once a week, ਜੋ ਵੀ ਹੈਗਾ, to prepare and study for these questions that ਤੁਹਾਨੂੰ ਪੁੱਛਾਂਗੇ, guarantee 100% ਪੁੱਛਾਂਗੇ interview ਦੇ ਵਿੱਚ, and so you have to make sure that you know the answers and you know the questions. Both main thing ਹੈਗੀ ਉਹਦੇ ਨਾਲ is that you have to understand the question in English and you have to give the answer also in English, because even though ਤੁਹਾਨੂੰ questions ਪੁੱਛ ਰਿਹਾ, they're also testing your ability to understand English and speak English. ਓਕੇ, ਸੋ ਇੱਕ ਗੱਲ ਇਹਦੇ 'ਚ ਇਹ ਸਾਫ਼ ਹੋ ਗਈ ਕਿ ਇੱਕ ਤੁਹਾਨੂੰ ਅੰਗਰੇਜ਼ੀ ਆਉਣੀ ਜ਼ਰੂਰੀ ਹੈ, ਦੂਜੀ ਜਿਹਨੂੰ ਅਸੀਂ ਸਮਾਜ ਵਿਗਿਆਨ ਕਹਿੰਦੇ ਸੀ ਸਕੂਲਾਂ ਦੇ ਟਾਈਮ 'ਤੇ, ਸਿਵਿਕ ਐਜੂਕੇਸ਼ਨ, ਤੁਹਾਡੀ ਜਿਹੜੀ ਟ੍ਰੇਨਿੰਗ ਹੈ ਜਾਂ ਜਿਹੜੀ ਤੁਹਾਡੀ ਪ੍ਰੈਪਰੇਸ਼ਨ ਹੈ ਉਹ ਸਿਵਿਕਸ ਦੀ ਹੈ ਇਹਦੇ ਵਿੱਚ, ਤਾਂ ਕਿ ਤੁਸੀਂ ਅਮਰੀਕਾ ਨੂੰ ਸਮਝ ਸਕੋ। ਰਾਈਟ, ਯੂਨਾਈਟਡ ਸਟੇਟਸ ਦੀ ਸਿਵਿਕਸ ਜੋ ਵੀ ਹੈਗੀ ਹੈ, ਉਹਨਾਂ ਦੀ ਜਨਰਲ ਹਿਸਟਰੀ ਕੀ ਹੈਗੀ ਆ, ਤੁਹਾਡਾ ਗਵਰਨਰ ਕੌਣ ਹੈਗਾ, ਤੁਹਾਡਾ ਸੈਨੇਟਰ ਕੌਣ ਹੈਗਾ, ਕਨਸਟੀਟਿਊਸ਼ਨ ਦੇ ਬਾਰੇ ਪੁੱਛਦੇ ਆ, ਸਾਡੀ ਜਨਰਲ ਹਿਸਟਰੀ ਦੇ ਬਾਰੇ ਪੁੱਛਦੇ ਆ, ਸੋ United States ਦੀ civics questions ਪੁੱਛਦੇ ਆ। ਓਕੇ, ਸੋ ਗ੍ਰੀਨ ਕਾਰਡ ਐਪਲੀਕੇਸ਼ਨ ਔਰ ਸਿਟੀਜ਼ਨਸ਼ਿਪ ਦੀ ਐਪਲੀਕੇਸ਼ਨ ਦੇ ਵਿੱਚ ਇੱਕ ਵੱਡਾ ਫਰਕ ਜਿਹੜਾ ਆ ਕਿ ਤੁਹਾਨੂੰ ਅੰਗਰੇਜ਼ੀ ਇਸ ਲਾਇਕ ਆਉਣੀ ਜ਼ਰੂਰੀ ਹੈ ਕਿ ਤੁਸੀਂ ਇੰਟਰਵਿਊ ਖੁਦ ਅੰਗਰੇਜ਼ੀ 'ਚ ਦੇ ਸਕੋ। ਉਹਦੀ ਐਗਜ਼ੈਂਪਸ਼ਨ ਬਹੁਤ ਰੇਅਰ ਹੁੰਦੀ ਜਿਹਦੇ ਬਾਰੇ ਮੈਂ ਜ਼ਰੂਰ ਸਵਾਲ ਪੁੱਛੂੰਗਾ, ਪਰ ਇਹ ਫਰਕ ਕਿਉਂ ਹੈ ਇਹਦਾ ਮਤਲਬ ਸਮਝਣਾ ਜ਼ਰੂਰੀ ਹੈ, ਪਹਿਲਾਂ ਇਹ ਦੱਸੋ ਰਾਜੇ ਭਾਈ। With the citizenship, the green card now? English ਕਿਉਂ ਆਉਣੀ ਚਾਹੀਦੀ ਆ? ਜਿਹੜੀ understanding ਹੈਗੀ, we are in the US, ਸਾਡੀ national language ਹੈਗੀ English. So main ਚੀਜ਼ they want to make sure ਤੁਸੀਂ communicate ਕਰ ਸਕਦੇ in the national language. ਕਿਤੇ ਵੀ ਚੱਲ ਜਾਓ ਤੁਹਾਡੀ ਸਮਝ ਆ ਜਾਏਗੀ। ਹਾਂਜੀ, so you can communicate, same thing ਤੁਸੀਂ society 'ਚ you can contribute to society, ਸਾਰਾ ਕੁਝ ਦੇਖਦੇ ਆ, and main thing ਸਾਰੀ revolving around communication and ability to speak English. The green card, they just want to make sure main purpose is to get status. The green card, that's why they give you a 5-year requirement or 10 saal requirement, because you can assimilate to American culture. So now you can learn the English language, you can learn American culture, you can learn USC history about it, then you can apply for citizenship. So they make it like this so you can prepare to go to the next step to become a citizen. ਇੱਦਾਂ ਵੀ ਹੁੰਦਾ ਹੈ ਕਿ ਕੁਝ ਲੋਕ ਗ੍ਰੀਨ ਕਾਰਡ ਤੇ ਸਿਰਫ ਇਸ ਲਈ ਬੈਠੇ ਰਹਿੰਦੇ ਨੇ ਕਿ ਯਾਰ ਹੁਣ ਸਾਰਾ ਕੁਝ ਪੜ੍ਹਨਾ ਪੈਣਾ ਆ ਤੇ ਤਾਂ ਸਲੋ ਹੋ ਰਹੇ ਆ? 100%. It varies. ਸਾਰੇ clients ਦੀ opinion different ਹੈਗੀ ਹੈ। some ਦੇ ਮੈਨੂੰ citizenship ਚਾਹੀਦੀ ਨਹੀਂ, ਮੈਂ green card ਨਾਲ ਠੀਕ ਹੈਗਾ। ਦੂਸਰੇ ਹੈਗੇ ਆ ਫੀਸ ਬਹੁਤ ਜ਼ਿਆਦਾ ਹੈਗੀ, ਮੈਂ ਫੀਸ ਅਫੋਰਡ ਨਹੀਂ ਕਰ ਸਕਦਾ, I don't want to pay for that. ਦੂਸਰੀ thing ਹੈਗੀ ਹੈ ਐਸਾ ਕੇਸ ਵੀ ਹੋ ਸਕਦਾ ਕਿ ਯਾਰ ਅੰਗਰੇਜ਼ੀ ਸਿੱਖਣੀ ਪੈਣੀ ਸਾਰੀ। Right, that's another thing too. ਜ਼ਿਆਦਾ ਇੱਥੇ ਆਉਂਦੇ ਆ, they've been here for 20 years, 15 years, but ਹਾਲੇ English ਨਹੀਂ ਆਉਂਦੀ। ਕੋਈ time they don't take the time to study and learn. Sorry, TV ਦੇਖਦੇ English, they go to the fast food restaurants, McDonald's, and they ਸਾਰਾ ਕੁਝ ਕਰਦੇ, but learn the English language. So that's very important for
mainly important for citizenship interview and test वास्ते. Otherwise कोई matter नहीं होता whether you English बोलते हैं Punjabi बोलते, it doesn't really matter where you live. But for specifically for certain things, you have to know English. Mandatory जो हैगा. So ਭਾਸ਼ਾ ਦੀ ਇਹ ਰਿਕੁਆਇਰਮੈਂਟ ਹੈ ਔਰ ਐਗਜ਼ੈਂਪਸ਼ਨ ਇਹਦੇ 'ਚ ਹੋ ਸਕਦੀ ਹੈ ਉਹ ਕਿਹੜੇ ਕੇਸ ਨੇ ਉਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਐਗਜ਼ੈਂਪਸ਼ਨਸ ਕੀ ਹੈਗੀਆਂ ਨੇ ਲੈਂਗੁਏਜ ਦੀਆਂ ਔਰ ਉਸ ਤੋਂ ਬਾਅਦ ਇਹ ਵੀ ਗੱਲ ਕਰਾਂਗੇ ਕਿ ਜਿਹੜੀ ਸਿਵਿਕਸ ਐਜੂਕੇਸ਼ਨ ਹੈ ਉਹਦੀ ਤਿਆਰੀ ਕਿੱਦਾਂ ਕਰਨੀ ਹੈ ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਬ੍ਰੇਕ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ ਬ੍ਰੇਕ ਦੇ ਆਉਣ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਸਿਟੀਜ਼ਨਸ਼ਿਪ ਇੰਟਰਵਿਊ ਵਾਸਤੇ ਅੰਗਰੇਜ਼ੀ ਦਾ ਆਉਣਾ ਜ਼ਰੂਰੀ ਹੈ ਪਰ ਕੀ ਇਹਦੇ 'ਚ ਕੋਈ ਐਗਜ਼ੈਂਪਸ਼ਨ ਹੈਗੀ ਹੈ ਇਹ ਦੱਸੋ हाँ जी हैगे exemptions हैगे mainly English language वास्ते right so the 3 rules हैगे एक हैगी is 50-20 exception Punjabi 50-20 ਦੀ हाँ जी एक हैगी 55-15 और हैगे is basically ਜੇ ਤੁਸੀਂ 50 years ਤੇ older हैगे right so the age हैगी 50 or older and you've been here as a green card holder for 20 years right 20 ਸਾਲ ਦਾ green card ਸੀ ਲੈ ਕੇ ਰੱਖਿਆ ਹੋਇਆ 50 ਸਾਲ ਤੋਂ ਉੱਤੇ ਤੁਹਾਡੀ ਉਮਰ ਹੋ ਚੁੱਕੀ ਹੈ ਹਾਂ ਜੀ ਤੁਸੀਂ ਤੁਹਾਡੀ English language ਦੇ exemption ਮਿਲ ਸਕਦਾ meaning ਹੈਗਾ that when you apply for the petition ਤੁਸੀਂ ਪਾਉਂਦੇ ਆ sort of ਸਾਰੀ interview ਤੁਹਾਡੀ language ਹੁੰਦੀ ਹੈ of your choice whether ਤੁਸੀਂ ਪੰਜਾਬੀ ਬੋਲਦੇ ਹਿੰਦੀ ਬੋਲਦੇ ਹੋ ਹੋਰ ਕੋਈ language ਬੋਲਦੇ ਆ ਫਿਰ ਇੰਟਰਪ੍ਰੀਟਰ ਦੇ ਥਰੂ ਇੰਟਰਵਿਊ ਦੇ ਹਾਂ ਜੀ exactly ਸਾਰੇ questions ਪੁੱਛਦੇ is in your language Sorry, jawab ਤੁਸੀਂ ਦਿੰਦੇ is going to be also in your language. Sorry, interview sorry language se hundi hai. But you don't get any exemptions from the questions. So the questions hale bhi puchde hai. Matlab civic education puri onni compulsory hai. Full questions puchde hai, right? So only difference hai is the language, right? Same thing let's see hai je tusi 55 the older hai So the 15 years the requirement hai for a green card, right? So if you're 55 years or older and you've been a green card permanent resident for 15 years so the same English exemption मिल सकती है सारे questions जो पूछते हैं civics questions सारे कुछ सारी languages होंगे so Punjabi Hindi जो भी तुसी बोलते हैं सारे कुछ all languages होंगे so ਦੋ ਵੱਡੀਆਂ exemptions ਹੋ ਗਈਆਂ ਜਾਂ ਤੇ 50 ਸਾਲ ਦੀ ਉਮਰ ਹੈ ਤੇ 20 ਸਾਲ ਤੋਂ green card ਤੁਹਾਡੇ ਕੋਲ ਹੈਗਾ ਆ ਜਾਂ 55 ਦੀ ਉਮਰ ਹੈ ਤੇ 15 ਸਾਲ ਤੋਂ ਗ੍ਰੀਨ ਕਾਰਡ ਹੈਗਾ ਇਸ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਹੈ ਜਾਂ ਇਸ ਤੋਂ ਬਾਅਦ ਉਮਰ ਦੇ ਵਿੱਚ ਤੁਹਾਨੂੰ ਐਗਜ਼ੈਂਪਸ਼ਨ ਹੈਗੀ ਹੈ ਹਾਂਜੀ this is certain age the older ਹੈਗਾ so if you're like 65 and older so the ਦੂਸਰੀ exemption ਹੈਗੀ is that you have a special version of the test right ਤੁਸੀਂ ਇੰਗਲਿਸ਼ ਨਹੀਂ ਬੋਲ ਸਕਦੇ ਤੁਹਾਡੀ special version of the test ਹੁੰਦਾ okay what that means is it's going to be one thing is it sort of language ਹੋਏਗਾ ਤੁਸੀਂ ਪੰਜਾਬੀ ਬੋਲਦੇ ਹਿੰਦੀ ਬੋਲਦੇ whatever sort of language ਹੈਗੀ ਹੈ test is going to be in your language. Second thing you have here is the civics questions, right? Civics questions generally is out of 100 questions. This is 60 the older civics questions 65 the older your civics questions are reduced to about 10 questions. They will ask you give you a list of 10 questions you have to study, right? And then they're going to ask you questions out of those 10. So ਤੁਹਾਨੂੰ ਜਿਹੜੇ 100 ਕੁਐਸਚਨਸ ਆ ਉਹਨਾਂ ਦੀ ਲਿਸਟ ਮਿਲਦੀ ਹੈ ਕਿ ਇਹਨਾਂ ਦੇ ਵਿੱਚ ਹਾਂ ਜੀ ਤੁਹਾਡੀ ਲਿਸਟ ਆ ਜੋ ਫਿੰਗਰਪ੍ਰਿੰਟ ਕਰਦੇ ਆ ਰਾਈਟ you go to the fingerprint petition ਪਾਉਂਦੇ ਆ you could get a copy of all the questions at the USCR office free ਚ ਮਿਲ ਸਕਦੇ ਤੁਸੀਂ ਆਨਲਾਈਨ ਵੀ ਜਾ ਸਕਦੇ and print it out you can also find ਸਾਰੀ ਲਿਸਟ ਅਸੀਂ ਸਾਡੇ ਕਲਾਇੰਟਸ ਵਾਸਤੇ ਹੈਗੇ ਅਸੀਂ ਹਿੰਦੀ ਵਿੱਚ ਦਿੰਦੇ ਆ ਰਾਈਟ so some clients ਵੀ ਦੇ ਦਿੰਦੇ ਹਾਂ ਜੀ so some clients can't read English any ਵਧੇ ਨਹੀਂ ਹੈਗੀ ਪੰਜਾਬੀ ਜ਼ਿਆਦਾ ਬੋਲਦੇ ਆ we give the questions to them in so ਇੱਕ ਵਾਰ ਫਿਰ ਉਮਰ ਦੱਸ ਦਿਓ ਜਿਹਦੇ ਚ ਇਹ 10 ਦੀ ਲਿਸਟ ਆਉਂਦੀ ਹੈ ਹਾਂ ਜੀ so that's 65 and older and same requirement for 20 years 20 year green card ਹਾਂਜੀ okay so ਜੇ ਤੁਹਾਡੇ ਘਰੇ ਬਜ਼ੁਰਗ ਹੈਗੇ ਨੇ ਜਿਹਨਾਂ ਕੋਲ ਗ੍ਰੀਨ ਕਾਰਡ ਪੁਰਾਣਾ ਪਿਆ ਆ 65 ਸਾਲ ਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਮਿਲ ਸਕਦਾ ਔਰ ਉੱਥੇ 100 ਥਾਂ ਤੇ ਕੱਲੇ 10 ਕੁਐਸਚਨਸ ਦੀ ਤਿਆਰੀ ਕਰਨੀ ਹੈ ਓਕੇ ਇਸ ਤੋਂ ਪਹਿਲਾਂ ਕਿ ਅਸੀਂ ਐਪਲੀਕੇਸ਼ਨ ਫਾਈਲ ਕਰਨ ਲੱਗਿਆ ਕੀ ਧਿਆਨ ਰੱਖਣਾ ਇਹਦੀ ਗੱਲ ਕਰੀਏ ਬੱਚੇ ਜਿਹੜੇ ਪੈਰੈਂਟਸ ਦੇ ਨਾਲ ਆਉਂਦੇ ਨੇ ਗ੍ਰੀਨ ਕਾਰਡ ਹੋਲਡਰ ਨੇ ਪੈਰੈਂਟਸ ਉਹਦੇ ਚ ਕੁਝ ਬੱਚਿਆਂ ਨੂੰ ਛੇਤੀ ਪਾਸਪੋਰਟ ਮਿਲ ਜਾਂਦਾ ਆ ਤੇ ਉਹਦੇ ਨਾਲ ਸਿਟੀਜ਼ਨਸ਼ਿਪ ਈਜ਼ੀ ਹੋ ਜਾਂਦੀ ਹੈ ਜਾਂ ਕਿ ਪ੍ਰੋਸੀਜਰ ਸੇਮ ਰਹਿੰਦਾ ਆ ਕੀ ਕੁਝ ਹੁੰਦਾ ਥੋੜਾ ਦੱਸੋ General bachande, if your parents are applying for citizenship, they have to see if you're 16 years or younger. Or then automatically a green card citizenship mil jandi hai. If your parents get approved for citizenship, okay, then your children automatically get citizenship. So bachche nu interview da issue nahi hai. Interview karni paini nahi. Or then they will get a passport, but koi certificate nahi milta. Certificate baad you can request for it once the kids becomes an adult. Okay. When the parent becomes a citizen, if your children have 16 or younger, or then automatically ban jate citizen. So 21 ਦੀ ਏਜ ਉਹਨੂੰ ਸਰਟੀਫਿਕੇਟ ਮਿਲ ਜਾਏਗਾ
or 18, you can get it 18. 2 ਸਾਲ ਬਾਅਦ ਤੁਸੀਂ ਆਪ ਮੰਗਵਾਉਣਾ ਪੈਣਾ, you have to ask for it from the government. ਓਕੇ, ਤੇ ਉਸ ਵਾਸਤੇ ਦੁਬਾਰਾ ਇੰਟਰਵਿਊ ਦੀ ਕੋਈ ਕਾਲ ਨਹੀਂ ਆਉਂਦੀ? ਨਹੀਂ। ਸੋ ਇੱਕ ਵਾਰੀ ਤੁਹਾਡੇ ਬੱਚੇ ਦਾ ਪਾਸਪੋਰਟ ਤੁਹਾਨੂੰ ਮਿਲ ਗਿਆ ਆ 16 ਸਾਲ ਤੋਂ ਛੋਟੀ ਉਮਰ ਦੇ ਦਾ, ਤਾਂ 18 ਦੀ ਏਜ ਆ ਕੇ ਤੁਸੀਂ ਇਕੱਲਾ ਸਿਟੀਜ਼ਨਸ਼ਿਪ ਦਾ ਸਰਟੀਫਿਕੇਟ ਮੰਗਾਉਣਾ, ਤੁਹਾਨੂੰ ਨਵੇਂ ਸਿਰੋਂ ਇੰਟਰਵਿਊ ਦੀ ਨਹੀਂ ਦਿਵਾਉਣੀ ਪਣੀ। ਇਹ ਇੱਕ ਵੱਡਾ ਬੈਨੀਫਿਟ ਹੈ ਜਿਹੜਾ ਬੱਚਿਆਂ ਦੇ ਵਾਸਤੇ ਹੁੰਦਾ ਜੇ ਤੁਹਾਡੇ ਨਾਲ ਬੱਚੇ ਆਏ ਹੋਏ ਨੇ। ਵਨ ਥਿੰਗ, ਉਸ ਤੋਂ ਬਾਅਦ ਹੁਣ 2 ਚੀਜ਼ਾਂ ਇੰਪੋਰਟੈਂਟ ਹੈ ਜਿਨ੍ਹਾਂ ਦੇ ਉੱਤੇ ਅਸੀਂ ਡਿਟੇਲ ਡਿਸਕਸ ਕਰਨੀ ਹੈ। ਇੱਕ ਤੇ ਹੈ ਕਿ ਟੈਸਟ ਦੀ ਤਿਆਰੀ ਕਿੱਦਾਂ ਕਰਨੀ, ਉਹਦੇ 'ਚ ਕਿੱਦਾਂ ਦੇ ਕੁਐਸਚਨਸ ਆਉਂਦੇ ਨੇ, ਪਰ ਉਸ ਤੋਂ ਪਹਿਲਾਂ ਤੁਸੀਂ ਐਪਲੀਕੇਸ਼ਨ ਫਾਈਲ ਕਰ ਰਹੇ ਹੋ, ਇੰਟਰਵਿਊ ਵਾਸਤੇ ਜਾ ਰਹੇ ਹੋ, ਕਿਹੜੀ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਲਾਇਰ ਨੇ ਤਾਂ ਤੁਹਾਨੂੰ ਦੱਸਣੀਆਂ ਪਰ ਤੁਸੀਂ ਖੁਦ ਵੀ ਧਿਆਨ 'ਚ ਰੱਖਣੀਆਂ ਨੇ? There's ਅਸੀਂ ਕਹਿੰਦੇ ਥੋੜੇ ਜਿਹੇ ਰੈਡ ਫਲੈਗਸ ਜੋ ਹੈਗੇ, ਰਾਈਟ? ਸੋ ਸਮ ਆਫ ਥੀਸ ਰੈਡ ਫਲੈਗਸ ਹੈਗੇ, ਤੁਸੀਂ ਤੁਹਾਡੀ ਟਰੈਵਲ ਹਿਸਟਰੀ ਕਿੰਨੀ ਹੈਗੀ ਹੈ, ਰਾਈਟ? ਵੇਅਰ ਹੈਵ ਯੂ traveled to? ਕਿੱਥੇ ਗਏ ਸੀਗੇ, ਤੁਹਾਡੇ ਕਿੰਨੇ ਦਿਨ ਵਾਸਤੇ ਰਹੇ ਸੀਗੇ, how long out of the country? In order to apply for US citizen, you have to show residency in the US, right? All the meaning ਹੈਗੀ ਤੁਸੀਂ 5 ਸਾਲ ਦੇ ਵਿੱਚ you have to stay here a certain amount of time, right? You cannot travel outside the US for more than 6 months. So ਸਾਡੇ ਜ਼ਿਆਦਾ ਹੈਗੇ that ਸਮਝਦੇ ਆ ਮੈਂ ਚਲੋ ਮੈਂ ਇਸ ਸਾਲ ਮੈਂ ਇੰਡੀਆ 7 ਮਹੀਨੇ ਵਾਸਤੇ ਜਾਊਂਗਾ, ਇੱਥੇ ਮੈਂ ਕੰਮ ਨਹੀਂ ਕਰਦਾ, ਕੁਛ ਨਹੀਂ ਕਰਦਾ, I'll go to India for 7 months, ਥੋੜੀ ਜਿਹੀ ਵੈਕੇਸ਼ਨ ਕਰਕੇ ਇੱਥੇ ਵਾਪਸ ਆ ਜਾਊਂਗਾ, ਰਾਈਟ? ਤੁਹਾਡੀ ਉੱਥੇ ਸਿਟੀਜ਼ਨਸ਼ਿਪ ਦਾ ਜੋ ਕਿ ਕੁਆਲੀਫਿਕੇਸ਼ਨ ਨਹੀਂ ਬਣਦਾ। ਹਾਂ, ਸੋ ਉਹਦੀ ਰੈਜ਼ੀਡੈਂਸੀ ਦੀ ਕੁਆਲੀਫਿਕੇਸ਼ਨ ਨਹੀਂ ਬਣਦੀ if you travel more than that. So one of the biggest thing is traveling, right? Make sure ਤੁਸੀਂ travel ਕਰਦੇ ਆ but it's under 6 months and not every year. ਤੁਸੀਂ 6 ਮਹੀਨੇ ਵਾਸਤੇ ਜਾ ਨਹੀਂ ਸਕਦੇ, ਹਰ ਸਾਲ 6 ਮਹੀਨੇ ਨਹੀਂ ਜਾਣਾ। Exactly, you have to stay here for a certain time to build the residency. ਕਿੰਨੀ ਦੇਰ ਹੁੰਦੀ ਹੈ ਉਹ ਟੋਟਲ? 5 ਸਾਲ ਦੀ, if you're applying through ਤੁਸੀਂ single ਕਰ ਰਹੇ ਆ 5 ਸਾਲ ਵਾਸਤੇ ਹੋਣਾ ਚਾਹੀਦਾ, right? You have to show that you're a resident living here for 5 years. So 10-15 ਦਿਨ ਲਈ ਹਰ ਸਾਲ ਜਾ ਸਕਦੇ ਹੋ? ਹਾਂਜੀ, ਪਰ ਲੰਬੇ ਟਾਈਮ ਲਈ ਨਹੀਂ? ਨਹੀਂ, exactly. And the same thing for if you're marrying if you do applying through a spouse, ਤੁਹਾਡੇ 3 ਸਾਲ ਵਾਸਤੇ ਹੋਣੇ ਚਾਹੀਦੇ, ਤੁਹਾਡੀ status ਇੱਥੇ residency ਵਾਸਤੇ। Second thing ਜੋ ਹੈਗਾ is the biggest thing is criminal record, right? Sometimes ਤੁਸੀਂ ਓਕੇ, ਇੱਕ ਮਿੰਟ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਕ੍ਰਿਮੀਨਲ ਰੈਕਡ ਦੀ ਡਿਟੇਲ ਦੇ ਉੱਤੇ ਜਾਵਾਂ, ਤੁਸੀਂ ਕਿਹਾ ਆ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਸੀ ਕਿ ਮੰਨ ਲਓ ਤੁਸੀਂ ਇੰਡੀਆ ਜਾਂਦੇ ਹੋ 6 ਮਹੀਨੇ ਨਹੀਂ ਰਹਿਣਾ, ਇਹਦੇ 'ਚ ਕੋਈ ਐਕਸੈਪਸ਼ਨ ਹੈ ਕਿ ਇੰਡੀਆ ਜਾਣਾ ਨਹੀਂ ਅਲਾਉਡ ਜੇ ਤੁਸੀਂ ਅਸਾਈਲਮ ਲਿਆ ਜਾਂ ਇੱਦਾਂ ਦੇ ਕਿਸੇ ਕੇਸ ਦੇ ਵਿੱਚ ਹੈਗੇ ਹੋ? Yeah, they ਹੁੰਦੇ। So if you're asylum, it's different, and you're applying for a citizenship through asylum. All the difference ਹੈ because ਫਿਰ ਤੁਸੀਂ ਗ੍ਰੀਨ ਕਾਰਡ ਤੇ ਇੰਡੀਆ ਨਹੀਂ ਜਾ ਕੇ ਆਏ ਹੋ ਸਕਦੇ? ਹਾਂਜੀ, ਤੁਸੀਂ ਇੰਡੀਆ ਜਾ ਨਹੀਂ ਸਕਦੇ through asylum. So ਤੁਸੀਂ regularly petition ਪਾਉਂਦੇ as a regular green card, no such special circumstances. ਤੁਸੀਂ petition ਪਾ ਸਕਦੇ and you can go to India. ਜੇ ਤੁਹਾਡੇ ਕੇਸ ਅਸਾਮ ਤੋਂ ਹੋਇਆ then you cannot go to India. You can ask for approval first to go to India, but generally ਤੁਸੀਂ ਇੰਡੀਆ ਜਾ ਨਹੀਂ ਸਕਦੇ। ਪਰ ਉਹ ਚੀਜ਼ ਤੁਹਾਨੂੰ ਸਵਾਲਾਂ ਦੇ ਘੇਰੇ 'ਚ ਲੈ ਆਏਗੀ ਇੰਟਰਵਿਊ ਦੇ ਵੇਲੇ, ਕਿਉਂਕਿ ਇਹੀ ਪੁੱਛਿਆ ਜਾਏਗਾ ਕਿ ਅਸਾਈਲਮ ਮੰਗਿਆ ਸੀ ਇਸ ਬੇਸ ਦੇ ਉੱਤੇ ਕਿ ਥੋੜੀ ਪ੍ਰੋਸੀਕਿਊਸ਼ਨ ਹੋ ਰਹੀ ਹੈ ਤਾਂ ਕਿਉਂ ਗਏ? ਓਕੇ, ਪਲੀਜ਼ ਕੰਟੀਨਿਊ ਕਰੋ, ਤੁਸੀਂ ਕ੍ਰਿਮੀਨਲ ਰੈਕਡ ਦੇ ਬਾਰੇ ਵੀ। ਹਾਂਜੀ, ਸੋ ਸੈਕੰਡ ਥਿੰਗ ਜੋ ਹੈਗੀ ਹੈ ਅਸੀਂ ਕਹਿ ਰਹੇ ਸੀਗੇ is criminal record, right? You have to make sure ਤੁਹਾਡੇ ਕੋਈ criminal record ਨਹੀਂ ਹੈਗੀ. If you have a criminal record and ਤੁਹਾਡੇ crimes ਹੈਗੇ ਜ਼ਿਆਦਾ serious ਹੈਗੇ, then that's cause for concern. ਤੁਹਾਡੀ ਉਹਦੇ ਨਾਲ deportation ਵੀ ਹੋ ਸਕਦੀ ਹੈ, because right now you're a green card holder and you're applying for citizenship. ਜ਼ਿਆਦਾ ਬੰਦੇ ਜੋ ਫੜ ਜਾਂਦੇ ਆ and deportation is if issue ਹੁੰਦੇ ਆ, they have status, green card ਹੈਗਾ, but when they apply for citizenship, sorry, background fingerprints are on there, and then they're put into deportation, right? So the best option is to speak to attorney. Sort of concern sort of background that we can't answer all the questions, but it's always best to speak to attorney. Sort of concern that you have a record. You're not sure. Just sort of record they to qualify kar sakde hai, nahi kar sakde hai, is one of the main things. ਤੇ ਉਹਦੇ ਨਾਲ ਵੀ ਤੁਸੀਂ ਦੇਖਣੇ ਪੈਣਾ how long ago did the crime occur. ਜੇ criminal record ਹੈਗਾ ਕਦੋਂ ਸੀਗਾ, maybe was it 5 years ago, was it 10 years ago, was it 20 years ago, ਉਹ ਵੀ ਦੇਖਣੇ ਪੈਣਾ to see how it affects ਤੇ ਜੇ ਕੋਈ ਸਿਵਿਲੀਅਨ ਆਫੈਂਸ ਹੈਗਾ ਉਹ ਵੀ ਕਦੋਂ ਤੱਕ ਉਹਦੀ ਜਿਹੜੀ ਇਵੈਲੂਏਸ਼ਨ ਹੋ ਰਹੀ ਹੈ, ਕਦੋਂ ਤੱਕ ਤੁਹਾਡੇ ਉੱਤੇ ਨਜ਼ਰ ਰੱਖੀ ਜਾ ਰਹੀ, ਉਹ ਵੀ ਧਿਆਨ ਰੱਖਣਾ ਹੈ। ਹਾਂਜੀ, ਐਗਜ਼ੈਕਟਲੀ, like probation ਤੁਸੀਂ parole 'ਚ ਹੈਗੇ ਆ ਜਾਂ ਤੁਹਾਡੇ ਲਾਇਸੈਂਸ ਦੇ ਉੱਤੇ ਪੁਆਇੰਟਸ ਗਏ ਹੋਏ ਆ। ਹਾਂਜੀ, right, exactly. So if you aren't things like this, there's a license suspended ਹੈਗਾ or you are on probation for ਇੱਕ ਸਾਲ ਵਾਸਤੇ, you cannot apply for citizenship if you're still on probation. So deportation automatically deny ਕਰ ਦਾਂਗੇ because you're still in a period where the criminal history record is not clean yet, so they automatically will deny you.
but it also depends on ਤੁਹਾਡੀ crime ਕਿਹੜੀ ਹੈਗੀ ਆ, right? If it's a violation, misdemeanor ਅਸੀਂ ਕਹਿੰਦੇ ਤੇ felony ਵੀ ਕਹਿੰਦੇ ਆ, it all varies, so that's why it's best to speak to somebody. ਨਿੱਕੀ ਗਲਤੀ ਹੋਈ ਸੀ ਜਾਂ ਵੱਡਾ ਜੁਰਮ ਕੀਤਾ ਸੀ, ਇਹ ਫਰਕ ਰਹੇਗਾ। Exactly, so that's best to speak to somebody ਜਿਹਦੇ ਕੋਲ ਜ਼ਿਆਦਾ experience ਹੈਗੀ ਆ, ਵਕੀਲ ਕੋਲ ਹੈਗੀ ਆ ਜ਼ਿਆਦਾ experience, and they can clarify whether ਤੁਸੀਂ ਕਰ ਸਕਦੇ ਕਿ ਨਹੀਂ ਕਰ ਸਕਦੇ ਔਰ ਤੁਹਾਡੀ ਪ੍ਰੋਬਲਮ ਚ ਹੋ ਸਕਦੀ ਹੈ। ਸੋ ਉਹਦੇ ਲਈ ਪਹਿਲੀ ਕੁਆਲੀਫਿਕੇਸ਼ਨ ਇਹ ਜ਼ਰੂਰੀ ਕਿ ਵਕੀਲ ਕੋਲ ਵੀ ਸੱਚ ਬੋਲਣਾ ਆ ਔਰ USCIS ਦੇ ਆਫਿਸ ਜਾ ਕੇ ਵੀ ਸੱਚ ਬੋਲਣਾ ਹੈ, ਕਿਉਂਕਿ ਉੱਥੋਂ ਫੜੇ ਜਾਣ ਦਾ ਨੁਕਸਾਨ ਇਹ ਹੈ ਕਿ ਲੋਕਾਂ ਦੀਆਂ, ਮੈਂ ਇਹ ਲਗਭਗ ਹਰ ਦੂਜੇ ਐਪੀਸੋਡ 'ਚ ਯਾਦ ਕਰਾ ਰਿਹਾ ਕਿ ਲੋਕਾਂ ਦੀਆਂ ਸਿਟੀਜ਼ਨਸ਼ਿਪਸ ਵੀ ਰੇਅਰ ਕੇਸ 'ਚ ਕੈਂਸਲ ਹੋਈਆਂ ਨੇ ਜਦੋਂ ਰੈਕਰਡਸ ਫਰੋਲੇ ਗਏ ਔਰ ਕੋਈ ਗਲਤੀ ਨਿਕਲੀ ਸੀ। ਅਸੀਂ ਇਸ ਐਪੀਸੋਡ ਨੂੰ ਰੈਪ ਕਰ ਰਹੇ ਹਾਂ ਕਿਉਂਕਿ ਡਿਊਰੇਸ਼ਨ ਨਹੀਂ ਆ ਸਾਡੇ ਕੋਲ, ਪਰ ਐਕਚੁਅਲ ਇੰਟਰਵਿਊ ਦੀ ਪ੍ਰੈਪਰੇਸ਼ਨ, ਕਿੰਨਾ ਪੜ੍ਹਨਾ ਆ, ਕੀ ਪੜ੍ਹਨਾ ਆ, ਅਮਰੀਕਨ ਹਿਸਟਰੀ ਔਰ ਸਿਵਿਕ ਸੈਂਸ ਕਿੰਨੀ ਕੁ ਜਾਣਨੀ ਹੈ, ਉਸ ਤੋਂ ਬਾਅਦ ਜਦੋਂ ਪਹੁੰਚ ਗਏ ਅਫਸਰ ਦੇ ਕੋਲ ਤਾਂ ਕਿੱਦਾਂ ਗੱਲਬਾਤ ਹੋਣੀ, ਉਹਦੇ ਬਾਰੇ ਗੱਲ ਕਰਾਂਗੇ, ਅਗਲੇ ਐਪੀਸੋਡ 'ਚ ਜਾਰੀ ਰੱਖਾਂਗੇ।